ਹਾਂਜੀ ਆਹ ਦੇਖੋ ਕੰਪਲੀਟ ਬਾਥਰੂਮ ਆ, ਕਿੰਨੀ ਸੋਹਣੀ ਲੁੱਕ ਆ ਬਾਥਰੂਮ ਦੀ। ਪਰ ਥੋੜੀ ਜੀ ਗਲਤੀ ਕਰਕੇ ਤੁਸੀਂ ਆਪ ਦੇਖੋ ਕਿੰਨਾ ਸੋਹਣਾ ਕੰਮ ਹੋਇਆ ਵਾ। ਕਿਸੇ ਪਲੰਬਰ ਵੀਰ ਨੇ ਕੀਤਾ ਵਾ, ਮੈਂ ਨਹੀਂ ਕੀਤਾ। ਆ ਸੀਟ ਦਾ ਜਿਹੜਾ ਸੀਵਰੇਜ ਪੁਆਇੰਟ ਆ ਇਹਦਾ ਬੈਂਡ ਕਰੈਕ ਹੋ ਗਿਆ। ਹੁਣ ਉਹ ਲੀਕੇਜ ਕਾਫੀ ਟਾਈਮ ਤੋਂ ਕਰ ਰਹੀ ਸੀ ਪਰ ਪਤਾ ਨਹੀਂ ਲੱਗ ਰਿਹਾ ਸੀ, ਹੁਣ ਪਤਾ ਲੱਗਣ ਲੱਗ ਪਿਆ। ਤੇ ਹੁਣ ਅਸੀਂ ਆਪਾਂ ਇਹਨੂੰ ਕੱਟ ਕੇ ਚੇਂਜ ਕਰਾਂਗੇ ਤੇ ਸੀਟ ਲਾ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੀ ਲੱਗਦੀ ਹੈ। ਫਿਰ ਦੱਸਿਓ, ਤੁਸੀਂ ਕਮੈਂਟ 'ਚ ਦੱਸਿਓ।